ਪੰਜਾਬ ਵਿਧਾਨ ਸਭਾ ਦਾ ਇਸ ਬਾਰ ਦਾ ਬਜਟ ਇਜਲਾਸ ਕਹਿਣ ਨੂੰ ਤਾਂ ਲੋਕ ਮੁੱਦਿਆਂ ਤੇ ਵਿਚਾਰ ਚਰਚਾ ਕਰਨ ਤੇ ਆਉਂਦੇ ਵਿੱਤੀ ਵਰ੍ਹੇ ਵਿੱਚ ਵਿੱਤ ਦੀਆਂ ਲੋੜਾਂ ਤੇ ਵਿਚਾਰ ਵਟਾਂਦਰੇ ਲਈ ਰੱਖਿਆ ਗਿਆ ਹੈ। ਪਰ ਇਜਲਾਸ ਦੇ ਦੂਜੇ ਦਿਨ ਵੀ ਵਿਰੋਧੀ ਧਿਰਾਂ ਦਾ ਰੌਲਾ ਰੱਪਾ ਤੇ ਬਾਈਕਾਟ ਪਹਿਲੇ ਦਿਨ ਵਾਂਗ ਹੀ ਜਾਰੀ ਰਿਹਾ ਹੈ। ਸ਼੍ਰੋਮਣੀ ਅਕਾਲੀ ਦਲ ਨੇ ਪਟਿਆਲਾ 'ਚ ਵਿਰੋਧ ਕਰਨ ਵਾਲੇ ਅਧਿਆਪਕਾਂ ਤੇ ਹੋਏ ਲਾਠੀਚਾਰਜ ਦੇ ਮੁੱਦੇ ਤੇ ਸਦਨ ਤੋਂ ਵਾਕਆਊਟ ਕਰ ਦਿੱਤਾ। ਅਧਿਆਪਕਾਂ ਦੇ ਨਾਲ ਪਟਿਆਲੇ 'ਚ ਜੋ ਅਤਿਆਚਾਰ ਹੋਇਆ, ਧੱਕਾ ਹੋਇਆ, ਜੋ ਅਧਿਆਪਕ ਸਾਡੀਆਂ ਬੀਬੀਆਂ ਸੀ ਉਹਨਾਂ ਦੀ ਬੇਪੱਤੀ ਹੋਈ ਹੈ, ਲਹੂ ਲੁਹਾਣ ਕੀਤਾ ਗਿਆ, ਉਸ 'ਤੇ ਬਹਿਸ ਹੋਣੀ ਚਾਹੀਦੀ ਹੈ ਅਤੇ ਸਾਰਾ ਕੰਮ ਰੋਕ ਕੇ ਉਹਦੇ 'ਤੇ ਬਹਿਸ ਕੀਤੀ ਜਾਵੇ। ਸਪੀਕਰ ਸਾਹਿਬ ਨੇ ਇਹ ਕਹਿ ਕੇ ਰਿਜੈਕਟ ਕਰਤੀ ਸਾਡੀ ਕੰਮ ਰੋਕੋ ਪ੍ਰਸਤਾਵ, ਵੀ ਇਹ ਆਮ ਜਿਹੜਾ ਹੈ, ਜਿਹੜਾ ਆਮ ਕਾਨੂੰਨ ਵਿਵਸਥਾ ਦਾ ਮਸਲਾ ਹੈ। ਹੁਣ ਜੇ ਐਡੇ ਗੰਭੀਰ ਮਸਲੇ ਨੂੰ ਆਮ ਕਾਨੂੰਨ ਵਿਵਸਥਾ ਦਾ ਮਸਲਾ ਦੱਸ ਕੇ ਇਹ ਰਿਜੈਕਟ ਕਰਦੇ ਨੇ, ਬੜੀ ਦੁਖਦਾਈ ਹੈ। ਉਸਦੇ ਅਸੀਂ ਵਿਰੋਧ ਕੀਤਾ, ਉਹਦੇ ਸੰਬੰਧ 'ਚ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਵਾਕਆਊਟ ਕੀਤਾ ਗਿਆ। ਅਸੀਂ ਅਧਿਆਪਕਾਂ ਦੇ ਨਾਲ, ਮੁਲਾਜ਼ਮਾਂ ਦੇ ਨਾਲ ਪੂਰਾ ਡਟ ਕੇ ਖੜ੍ਹੇ ਹਾਂ ਅਤੇ ਜੋ ਇਹ ਧੱਕਾਸ਼ਾਹੀ ਜਿਹੜੀ ਹੈ ਕਾਂਗਰਸ ਨੇ, ਮੌਜੂਦਾ ਕਾਂਗਰਸ ਸਰਕਾਰ ਨੇ ਕੀਤੀ ਹੈ, ਉਸ 'ਤੇ ਵਿਰੋਧ ਕਰਦੇ ਹੋਏ ਅਸੀਂ ਅੱਜ ਇਹ ਜ਼ੀਰੋ ਆਵਰ 'ਤੇ ਜਦ ਅਸੀਂ ਇਹ ਮੁੱਦਾ ਉਠਾਇਆ ਸੀ ਉਹਦੇ 'ਤੇ ਅਸੀਂ ਵਾਕਆਊਟ ਕੀਤਾ। ਜਿਹੜੇ ਮੁੱਖ ਮੰਤਰੀ ਦੇ ਜ਼ਿਲ੍ਹੇ 'ਚ 7-8 ਹਜ਼ਾਰ ਤੋਂ ਵੀ ਵੱਧ, ਕੋਈ 20 ਹਜ਼ਾਰ ਕਹਿੰਦਾ, ਕੋਈ 10 ਹਜ਼ਾਰ ਕਹਿੰਦਾ, ਸਾਡੇ ਟੀਚਰ ਸਾਹਿਬਾਨ ਜਿਨ੍ਹਾਂ ਨੂੰ ਗੁਰੂ ਦਾ ਦਰਜਾ, ਜਿਹਦਾ ਸਤਿਕਾਰ ਦੇਣਾ, ਸਾਨੂੰ ਇਹ ਗੱਲ ਬਜ਼ੁਰਗਾਂ ਨੇ, ਵੱਡ ਵਡੇਰਿਆਂ ਨੇ ਸਿਖਾਈ ਹੈ, ਅਤੇ ਉਹਨਾਂ ਨਾਲ ਇਸ ਤਰੀਕੇ ਦੀ ਬਦਸਲੂਕੀ ਹੋਈ। ਇਨਸਟੈਡ ਆਫ ਉਹਨਾਂ ਦੀ ਗੱਲ, ਜਾਇਜ਼ ਮੰਗ ਸੁਣਨ ਦੀ ਜਗ੍ਹਾ, ਉਹਨਾਂ ਨਾਲ ਵਾਅਦਾ ਸੀ ਕਿ ਤੁਹਾਨੂੰ ਪੱਖੇ ਕਰਤਿਆ ਜਾਊਗਾ, ਤੁਹਾਡੀਆਂ ਮੰਗਾਂ ਮੰਨ ਲਈਆਂ ਜਾਣਗੀਆਂ, ਮਗਰ ਅਸਲੀਅਤ ਇਹ ਆਈ ਕਿ ਉਹਨਾਂ 'ਤੇ ਪਰਚਾ ਹੋ ਗਿਆ ਅਤੇ ਪਰਚਾ ਹੋ ਕੇ ਅੱਜ ਉਹਨਾਂ 'ਤੇ ਕਾਰਵਾਈ ਕੀਤੀ ਜਾ ਰਹੀ ਹੈ। ਉਹਦੇ ਖਿਲਾਫ ਅਸੀਂ ਅੱਜ ਆਪਦਾ ਪ੍ਰੋਟੈਸਟ ਕੀਤਾ। ਉਧਰ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਵਿਧਾਇਕ ਵੀ ਅਕਾਲੀ ਦਲ ਦੇ ਸੁਰ ਵਿੱਚ ਸੁਰ ਮਿਲਾਉਂਦਿਆਂ ਸਦਨ ਤੋਂ ਬਾਹਰ ਆ ਗਏ। ਪ੍ਰਸਤਾਵ ਪੇਸ਼ ਕੀਤਾ ਸੀ ਕਿ ਮੁਲਾਜ਼ਮਾਂ ਦੇ ਉੱਤੇ ਲਾਠੀਚਾਰਜ ਜਿਹੜਾ ਹੋਇਆ ਗਾ, 2 ਤਰੀਕ ਨੂੰ ਲਾਠੀਚਾਰਜ ਹੋਇਆ, ਅਧਿਆਪਕਾਂ ਦੇ ਉੱਤੇ ਲਾਠੀਚਾਰਜ ਹੋਇਆ ਗਾ, ਉਸ ਮੁੱਦੇ ਤੇ ਬਹਿਸ ਕਰਾਈ ਜਾਵੇ ਔਰ ਮੁਲਾਜ਼ਮਾਂ ਦੀਆਂ, ਪੰਜਾਬ ਦੇ ਮੁਲਾਜ਼ਮ ਜਿੰਨੀਆਂ ਵੀ ਮੰਗਾਂ ਨੇ, ਚਾਹੇ ਮੁਲਾਜ਼ਮਾਂ ਨੂੰ ਪੱਕੇ ਕਰਨ ਵਾਲੀ ਗੱਲ ਆ, ਚਾਹੇ ਮੁਲਾਜ਼ਮ ਨੂੰ DA ਦੇਣ ਵਾਲੀ ਗੱਲ ਆ, ਚਾਹੇ ਹੋਰ ਡਿਪਾਰਟਮੈਂਟਾਂ ਦੀ ਗੱਲ ਆ, ਸਾਰੇ ਜਿਹੜੇ ਡਿਪਾਰਟਮੈਂਟ ਨੂੰ ਉਹਨਾਂ ਨੂੰ ਪੱਕੇ ਕਰਨ ਤੇ ਬਹਿਸ ਕਰਾਈ ਜਾਵੇ, ਪਰ ਲੇਕਿਨ ਸਪੀਕਰ ਸਾਹਿਬ ਨੇ ਸਾਡਾ ਪ੍ਰਸਤਾਵ ਨਾ ਮਨਜ਼ੂਰ ਕੀਤਾ ਗਾ, ਅਸੀਂ ਉਹਦੇ ਰੋਸ ਵਜੋਂ ਅਸੀਂ ਬਾਈਕਾਟ ਕਰਕੇ ਆਏਗੇ। ਤਾਂ ਪਟਿਆਲੇ ਦੇ ਵਿੱਚ ਜਿਸ ਤਰੀਕੇ ਦੇ ਨਾਲ ਟੀਚਰਸ ਦੇ ਉੱਪਰ ਤਸ਼ੱਦਦ ਕੀਤਾ ਗਿਆ ਹੈ, ਲਾਠੀਚਾਰਜ ਕੀਤਾ ਗਿਆ, ਪਾਣੀ ਦੀਆਂ ਬੁਛਾਰਾਂ ਮਾਰੀਆਂ ਗਈਆਂ ਨੇ, ਖਾਸ ਤੌਰ 'ਤੇ ਲੇਡੀ ਟੀਚਰਸ ਦੇ ਉੱਪਰ, ਆਪਦੇ ਹੱਕ ਹਕੂਕ ਮੰਗ ਰਹੇ ਸੀ ਕਿ ਸਾਡੀ ਤਨਖਾਹ ਜਿਹੜੀ ਉਹ ਨਾ ਕਟਾਈ ਜਾਵੇ, ਦੂਰ ਦੁਰਾਡੇ ਬਦਲੀਆਂ ਜਿਹੜੀਆਂ ਉਹ ਨਾ ਕੀਤੀਆਂ ਜਾਣ, ਪਰ ਉਹ ਸਾਰਾ ਕੁਝ ਕੀਤਾ ਗਿਆ ਔਰ ਉਸ ਤੋਂ ਬਾਅਦ 52 ਟੀਚਰਸ ਦੇ ਉੱਪਰ ਪਰਚੇ ਜਿਹੜਾ ਉਹ ਦਰਜ ਕਰ ਦਿੱਤਾ ਗਿਆ, ਉਹਦੇ ਅਗੇਂਸਟ ਅਸੀਂ, ਉਹਦੇ ਵਿਰੋਧ ਦੇ ਵਿੱਚ ਅਸੀਂ ਐਡਜਰਨਮੈਂਟ ਮੋਸ਼ਨ ਸਪੀਕਰ ਨੂੰ ਦਿੱਤਾ ਸੀਗਾ, ਉਹ ਉਹਨਾਂ ਨੇ ਡਿਸਅਲਾਓ ਕਰ ਦਿੱਤਾ ਕਿਉਂਕਿ ਸਰਕਾਰ ਕੋਲ ਜਵਾਬ ਕੋਈ ਨਹੀਂ ਹੈ। ਉਹਦੇ ਪ੍ਰੋਟੈਸਟ ਦੇ ਵਿੱਚ ਅੱਜ ਅਸੀਂ ਵਾਕਆਊਟ ਕੀਤਾ ਕਿ ਟੀਚਰਸ ਨਾਲ ਜਿਹੜੇ ਕਿ ਸੋਸਾਇਟੀ ਦੇ ਨੇਸ਼ਨ ਬਿਲਡਰਸ ਨੇ, ਉਹਨਾਂ ਦੇ ਨਾਲ ਇਸ ਤਰ੍ਹਾਂ ਤਸ਼ੱਦਦ ਆਮ ਆਦਮੀ ਪਾਰਟੀ ਨੂੰ ਬਿਲਕੁਲ ਅਲਾਓ ਨਹੀਂ ਹੈ। ਅਕਾਲੀ ਦਲ ਨੇ ਹੁਣ ਵਿਧਾਨ ਸਭਾ 'ਚ ਇਸ ਮਾਮਲੇ ਤੇ ਨਿੰਦਾ ਪ੍ਰਸਤਾਵ ਲਿਆਉਣ ਦੀ ਵੀ ਗੱਲ ਕੀਤੀ ਹੈ। ਪਰ ਦੂਜੇ ਪਾਸੇ ਕੈਪਟਨ ਸਰਕਾਰ ਨੇ ਅਧਿਆਪਕਾਂ ਦੀ ਅਜੋਕੀ ਹਾਲਤ ਲਈ ਪਿਛਲੇ ਅਕਾਲੀ ਭਾਜਪਾ ਸਰਕਾਰ ਨੂੰ ਜ਼ਿੰਮੇਵਾਰ ਠਹਿਰਾਇਆ ਹੈ। ਬਿਊਰੋ ਰਿਪੋਰਟ, ਵਿਜ਼ਨ ਪੰਜਾਬ ਟੀਵੀ।